यस बेटे, कल आपां मुड़ वेख्या पिंड वार्तक लेख की रीडिंग की। रीडिंग दे विच आपां बलराज सानी लेखक जो होया उहदियां अंदरलियां भावनावां नूं उहने इस वार्तक लेख राहीं सांझा किया, जो कि उसकी जन्म भूमि पाकिस्तान है, भेरा पिंड, जिथे कि वह जान दे लई उतावला है। उसकी यह रचना वार्तक लेख मेरा पाकिस्तानी सफरनामा विचों लिया गया है। इस विच लेखक ने अपनी अजिही भावना प्रगट की है कि देश की वंड तो बाद जदों उन्हां दा परिवार हिंदुस्तान आ गया तां लेखक नूं, बलराज सानी नूं, अपना वतन का प्यार, मिट्टी की खिच, घर का मोह अपने वाल खिंचदा है। ते उहो अपना घर देखण दे लई भावुक है, उतावला है। उहदे अंदर बड़ी उत्सुकता है कि उह अपना घर देखे, अपनी जन्म भूमि जाए, अपनियां पुरानियां यादां नूं ताज़ा करे, पुराने साथियां नूं मिले, आला दुआला निहारे कि उसका बचपन किवें बीतिया सी। क्योंकि जिस धरती ते असी जन्म लईए, जिस जगह ते साडा जन्म होए, कुदरती उस नाल प्यार हुंदा, उस घर नाल साडा मोह हुंदा, उस नाल उसदा ना उस नाल साडा नाता जुड़िया रहिंदा है। और अजिही भावना बलराज सानी दी है, जिसने इस रचना राहीं अपनियां भावनावां नूं व्यक्त किया है। वार्तक लेख की शैली बड़ी ही सिंपल यूज की है, छोटे छोटे वाक लैके उन्हें समझाया, छोटे छोटे प्रसंग साडे नाल सांझे किते। आपां कल जो रीडिंग की सी, कोई बच्चा दस सकदा जिन्नी रीडिंग की है बेटे? शॉर्ट, बिल्कुल शॉर्ट, तीन चार लाइनां विच बलराज सानी दे विचार जो आपां पढ़े है इस लेख विच। मुड़ वेख्या पिंड, टाइटल है मुड़ वेख्या पिंड, लेखक है बलराज सानी। फिर आपां वन मार्क क्वेश्चन डिस्कस करते हैं, तो फिर लास्ट पैरे की रीडिंग करनी है। वन मार्क क्वेश्चन मैं डिस्कस करके तुहानूं असाइनमेंट भेजांगी, तुसीं कंप्लीट कर लेना। ते जिहड़ा पहला दा होमवर्क तुहाडा वकेशन दे विच मून तारीख आंगी, प्लस कविता, प्लस टू लैटर्स, अणडिठी काव्य टुकड़ी, बच्चे अपना नोटबुक सेंड करनी है चैकिंग लई। होमवर्क असाइनमेंट चैक करवा लेना बेटे। हुण जिन्हां बच्चों का होलीडेज होमवर्क नहीं होया चैक, जिहड़े बच्चों ने टाइमली सेंड नहीं किया, उन्होंने मार्क्स नहीं मिले। यस बेटे, कौन दसेगा? प्रतीक्षा। यस बच्चे बोलो, यस एक मैम, थोड़े शब्दों में मैम बोलो कि बलराज सानी ने कौन से वार्तक भाव व्यक्त किए हैं। यस, कहानी विच कहानी नहीं, बलराज वार्तक सानी लेख, मेरा पाकिस्तानी है। सफरनामा, ओदी मुख्य रचना जिस चो लिया गया, सफरनामे चो लिया गया वार्तक लेख। वार्तक लेख की हुंदे ने? साहित्य के दो रूप ने, कविता ते वार्तक। वार्तक लेख सानू जीवन जा सिखांदे ने, सानू मोरल एजुकेशन दिंदे ने, नैतिक कदरां कीमतां सदाचारक गुण साडे अंदर पैदा हुंदे ने। जिवें इह लेख पढ़ के सानू इह प्रेरणा मिलनी है कि अपने घर नाल प्यार करना, अपने सके संबंधियां नाल रिश्तियां दी अहमियत नूं समझना, अपनी जन्म भूमि नूं समझना, जन्म भूमि नाल नाता जोड़ी रखना, इह सानू गुण मिलदे ने। यस यस बेटे, यस मैम, ਇਹ ਵਾਰਤਕ ਲੇਖ ਪਾਕਿਸਤਾਨੀ ਸਫ਼ਰਨਾਮਾ ਵਿੱਚੋਂ ਲਿਆ ਗਿਆ ਹੈ, ਜੋ ਕਿ ਬਲਰਾਜ ਸਾਹਨੀ ਦਾ ਲਿਖਿਆ ਹੋਇਆ ਹੈ। ਬਲਰਾਜ ਸਾਹਨੀ ਪਾਕਿਸਤਾਨ ਦਾ ਰਹਿਣ ਵਾਲਾ ਸੀ। ਪਾਕਿਸਤਾਨ ਵਿੱਚ ਉਸਦਾ ਜਨਮ ਹੋਇਆ ਸੀ ਤੇ ਉਸਦਾ ਦਿਲ ਕੀਤਾ ਕਿ ਉਹ ਆਪਣੇ ਜਨਮ ਸਥਲ ਤੇ ਜਾ ਕੇ ਉਸਦੀ ਆਪਣੀ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰੇ। ਉਹ ਆਪਣੇ ਪੰਜ ਛੇ ਤਿੰਨ ਚਾਰ ਦੋਸਤਾਂ ਨਾਲ ਆਪਣੇ ਪਿੰਡ ਭੋਲੋਵਾਲ ਆਪਣੇ ਪਿੰਡ ਗਿਆ। ਪਿੰਡ ਪਹਿਲਾਂ ਦਾ ਤਾਂ ਨਾਮ ਵਾਲ ਹੈ ਭੁੱਲੋਵਾਲ, ਨਹੀਂ ਹੈ ਬੇਟੇ। ਭੁੱਲੋਵਾਲ ਰਸਤੇ ਵਿੱਚ ਇੱਕ ਸਟੋਪੇ ਜਾਂਦਾ ਜਿੱਥੇ ਕਿ ਬੱਸ ਰੁਕਦੀ ਹੈ। ਪਿੰਡ ਉਸਦਾ ਕਿਹੜਾ ਹੈ? ਭੇਰਾ ਪਿੰਡ ਹੈ। ਕਿੱਥੇ ਜਾਣ ਲਈ ਉਤਾਵਲਾ ਹੈ? ਭੇਰੇ ਪਿੰਡ ਜਾਣ ਲਈ ਭੇਰੇ ਉਤਾਵਲਾ। ਪਿੰਡ ਜਾਣ ਲਈ ਯੈਸ, ਭੇਰਾ ਪਿੰਡ ਕੀ ਹੈ? ਵਿੱਚ ਜਨਮ ਭੂਮੀ ਹੈ ਉਸਦੀ। ਯੈਸ, ਬੱਸ ਭਾਲੋਵਾਲ ਦੇ ਅੱਡੇ ਤੇ ਆ ਰੁਕੀ ਤੇ ਉਸਨੂੰ ਪਤਾ ਹੀ ਨਹੀਂ ਲੱਗਾ ਕਿ ਪੇਰੇ ਤੋਂ ਕਲ 10-12 ਮੀਲ ਦੀ ਦੂਰੀ ਤੇ ਹੀ ਹੈ। ਉਹ ਆਪਣੇ ਸਾਥੀਆਂ ਉਹ ਉਸਨੂੰ ਕੋਈ ਫਰਕ ਨਹੀਂ ਸੀ ਕਿ ਉਸਦੇ ਸਾਥੀ ਉਸ ਨਾਲ ਬੈਠੇ ਹਨ।
ਉਸ ਦੀ ਬਚਪਨ ਦਾ ਇੱਕ ਇੱਕ ਪਲ ਉਸ ਦੇ ਦਿਮਾਗ ਵਿੱਚ ਆ ਰਿਹਾ ਸੀ ਤੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਰਿਹਾ ਸੀ। ਯੈਸ ਜਦੋਂ ਉਹ ਆਪਣੇ ਘਰ ਪਹੁੰਚਿਆ, ਆਪਣੇ ਪਿੰਡ ਪਹੁੰਚਿਆ, ਉਹ ਉਸਨੂੰ ਇੱਕ ਇੱਕ ਗੱਲ ਯਾਦ ਆ ਗਈ, ਗਲੀ ਦੀ ਨੁੱਕਰ ਯਾਦ ਆ ਗਈ। ਗਲੀ ਤੇ ਨੁੱਕਰ ਤੇ ਖੂਹ ਹੁੰਦਾ ਸੀ, ਉਸਦੇ ਸਾਹਮਣੇ ਚਾਚਾ ਜੀ ਦਾ ਘਰ ਸੀ। ਚਾਚਾ ਜੀ ਦੇ ਘਰ ਦਾ ਦਰਵਾਜ਼ਾ ਪੁਰਾਣੇ ਢੰਗ ਦਾ ਸੀ, ਜਿੱਥੇ ਬਿਹਤਰੀਨ ਚੋਬਕਾਰੀ ਦਾ ਕੰਮ ਕੀਤਾ ਹੋਇਆ ਸੀ। ਇਹ ਸਭ ਕੁਝ ਯਾਦ ਆ ਗਿਆ ਉਹਨੂੰ। ਫਿਰ ਉਸਨੂੰ ਆਪਣਾ ਘਰ ਬੜੀ ਮੁਸ਼ਕਿਲ ਨਾਲ ਲੱਭਿਆ। ਹਾਂਜੀ, ਉਹ ਬਹੁਤ ਦੁਖੀ ਹੋ ਗਿਆ ਸੀ ਕਿ ਉਸਨੂੰ ਆਪਣਾ ਘਰ ਨਹੀਂ ਮਿਲ ਰਿਹਾ। ਪਹਿਲਾਂ ਤਾਂ ਉਸਨੇ ਆਪਣੇ ਸਾਥੀਆਂ ਦੀ ਕਦਰ ਨਾ ਪਾਈ, ਬਾਅਦ ਵਿੱਚੋਂ ਉਸਦੇ ਦੋਸਤਾਂ ਨੇ ਉਸਨੂੰ ਤਸੱਲੀ ਪਾਈ ਕਿ ਕੋਈ ਨਾ ਭਰਾ, ਘਰ ਦੀ ਮਿਲ ਕੋਸ਼ਿਸ਼ ਕਰਨ ਜਾਵੇਗਾ। ਨਾਲ ਘਰ ਮਿਲ ਜਾਏਗਾ। ਫਿਰ ਉਸਨੂੰ ਚੌਧਰੀ ਗੁਲਾਮ ਮੁਹੰਮਦ ਦੇ ਘਰ ਪਹੁੰਚ ਗਿਆ। ਯੈਸ, ਫਿਰ ਅੱਗੋਂ ਆਪਾਂ ਰੀਡ ਕਰਦੇ ਹਾਂ। ਉਸਨੇ ਦੇਖਿਆ ਕਿ ਉਸਦੇ ਚਾਚਾ ਜੀ ਹੀ ਸਨ ਤੇ ਉਸਨੂੰ ਫਿਰ ਪਤਾ ਲੱਗਿਆ ਉਹ ਜਿਹੜੇ ਘਰ ਖੜਾ ਹੈ ਉਹ ਉਸਦਾ ਹੀ ਘਰ ਹੈ। ਯੈਸ, ਵੈਰੀ ਗੁੱਡ। ਉਸ ਤੋਂ ਬਾਅਦ ਜਦੋਂ ਉਸਨੂੰ ਪਤਾ ਲੱਗਿਆ ਕਿ ਉਸਦੇ ਉਹ ਤੇ ਉਸਦਾ ਉਸਦੀ ਉਮਰ ਦਾ ਜੋ ਮੁੰਡਾ ਸੀ ਉਸਦੇ ਚੌਧਰੀ ਗੁਲਾਮ ਆਪਸ ਮੁਹੰਮਦ, ਵਿੱਚ ਉਹ ਤੇ ਦਾਦੇ ਪੋਤਰੇ ਸਨ। ਲੇਖਕ ਦੋਨੋਂ ਦਾਦੇ ਪੋਤਰੇ ਭਰਾ ਸਨ। ਚਲੋ ਹੁਣ ਆਪਾਂ ਅੱਗੋਂ ਰੀਡਿੰਗ ਕਰਦੇ ਹਾਂ। ਇਹ ਜਿੰਨੀ ਰੀਡਿੰਗ ਕੀਤੀ ਆ ਉਹਦੇ ਅਕੋਰਡਿੰਗ ਵਨ ਮਾਰਕ ਕੁਐਸਚਨਸ ਰਿਵਾਈਜ਼ ਕਰ ਲਈਏ। ਤੁਸੀਂ ਸਭ ਨੇ ਆਨਸਰ ਦੇਣੇ ਹਨ ਬੇਟੇ। ਫਸਟ ਕੁਐਸਚਨ ਹੈ, ਲੇਖਕ ਬਲਰਾਜ ਸਾਹਨੀ ਕਿੱਥੇ ਜਾਣ ਲਈ ਉਤਾਵਲਾ ਹੈ? ਯੈਸ ਬੇਟੇ, ਕਿੱਥੇ ਜਾਣ ਲਈ ਉਤਾਵਲਾ ਹੈ? ਯੈਸ ਬੱਚੇ, ਦੀਪਤੀ। ਹਾਂਜੀ ਬੇਟੇ, ਬੋਲੋ ਜਲਦੀ, ਬੀ ਕੁਇਕ। ਲੇਖਕ ਆਪਣੀ ਜਨਮ ਭੂਮੀ ਪਾਕਿਸਤਾਨ ਵਿੱਚ ਸਥਿਤ ਪਿੰਡ ਭੇਰੇ ਜਾਣਾ ਚਾਹੁੰਦਾ ਹੈ। ਯੈਸ, ਲੇਖਕ ਨੇ ਥਾਣੇ ਵਿੱਚ ਰਿਪੋਰਟ ਕਦੋਂ ਲਿਖਵਾਈ? ਲੇਖ ਦੇ ਸ਼ੁਰੂ ਚ ਆਇਆ ਥਾਣੇ ਵਿੱਚ ਰਿਪੋਰਟ, ਉਸਨੇ ਕਦੋਂ ਲਿਖਵਾਈ ਸੀ? ਕੌਣ ਦੱਸੇਗਾ ਆਂਸਰ? ਬੋਲੋ ਬੱਚੇ। 16 ਅਕਤੂਬਰ 1962 ਸਵੇਰੇ ਉੱਠਦਿਆਂ ਸਾਰ ਉਹਨੇ ਥਾਣੇ ਵਿੱਚ ਰਿਪੋਰਟ ਲਿਖਾਈ ਸੀ। ਲੇਖਕ ਦਾ ਪਿੰਡ ਭੇਰਾ ਪਿੰਡ ਲੇਖਕ ਦੇ ਸ਼ਹਿਰ ਤੋਂ ਕਿੰਨੀ ਦੂਰੀ ਤੇ ਸੀ? ਹਰਮਨ, ਕਿੰਨੀ ਦੂਰੀ ਤੇ ਸੀ? ਲੇਖਕ ਦਾ ਭੇਰਾ ਪਿੰਡ ਲੇਖਕ ਦੇ ਸ਼ਹਿਰ ਤੋਂ ਕਿੰਨੀ ਦੂਰੀ ਤੇ ਸੀ? ਯੈਸ ਬੇਟੇ, ਕਿੰਨੀ ਦੂਰੀ ਤੇ ਸੀ? 60-70 ਮੀਲ ਦੀ ਦੂਰੀ ਤੇ ਸੀ। ਕਿੰਨੀ ਦੂਰੀ ਤੇ ਹੈ? 60-70 ਮੀਲ ਦੀ ਦੂਰੀ ਦਾ ਪੈਂਡਾ ਸੀ। ਲੇਖਕ ਦੇ ਨਾਲ ਉਸਦੇ ਕਿਹੜੇ ਮਿੱਤਰ ਗਏ ਸਨ? ਹਾਂਜੀ, ਕਿਹੜੇ ਮਿੱਤਰ ਲੇਖਕ ਦੇ ਨਾਲ ਉਸਦੇ ਪਿੰਡ ਭੇਰਾ ਪਿੰਡ ਦੇਖਣ ਲਈ ਗਏ ਸਨ? ਕੌਣ ਬੋਲੇਗਾ ਬੱਚੇ ਆਂਸਰ? ਬਾਕੀ ਬੱਚਿਆਂ ਦੀ ਕਲਾਸ ਪਾਰਟਿਸਪੇਸ਼ਨ, ਪ੍ਰਤੀਕਸ਼ਾ ਤੋਂ ਇਲਾਵਾ ਜਸਲੀਨ, ਕਿਹੜੇ ਦੋਸਤ ਲੇਖਕ ਨਾਲ ਉਸਦੇ ਪਿੰਡ ਗਏ ਨੇ ਭੇਰਾ ਪਿੰਡ ਦੇਖਣ ਲਈ, ਉਸਦੀ ਜਨਮ ਭੂਮੀ ਦੇਖਣ ਦੇ ਲਈ ਜੋ ਕਿ ਪਾਕਿਸਤਾਨ ਵਿੱਚ ਰਾਵਲ ਪਿੰਡੀ ਵਿੱਚ ਹੈ? ਕਿਹੜੇ ਦੋਸਤ ਗਏ ਬੇਟੇ? ਰਾਘਵ, ਕਿਹੜੇ ਕਿਹੜੇ ਦੋਸਤ? ਇਹਦਾ ਮਤਲਬ ਤੁਸੀਂ ਕਲਾਸ ਪਾਰਟੀਸਪੇਸ਼ਨ ਨਹੀਂ ਦਿੰਦੇ। ਪ੍ਰਾਚੀ, ਪ੍ਰਾਚੀ ਦੱਸੇਗੀ ਕਿਹੜੇ ਦੋਸਤ ਗਏ ਸੀ ਜਿਨ੍ਹਾਂ ਦਾ ਨਾਮ ਇਸ ਲੇਖ ਵਿੱਚ ਆਇਆ ਹੈ ਬੇਟੇ। ਸਿਕੰਦਰ, ਸ਼ਾਕਿਰ ਤੇ ਮੁਸਤਮਹੀਨ। ਸਿਕੰਦਰ, ਸ਼ਾਕਿਰ ਤੇ ਮੁਸਤਮਹੀਨ ਤਿੰਨ ਦੋਸਤ ਉਸਦੇ ਨਾਲ ਗਏ ਹਨ। ਕਿੱਥੇ ਗਏ ਨੇ? ਉਸਦਾ ਭੇਰਾ ਪਿੰਡ ਦੇਖਣ ਦੇ ਲਈ। ਨੈਕਸਟ ਕੁਐਸਚਨ ਬੇਟੇ, ਸਭ ਤੋਂ ਪਹਿਲਾਂ ਬੱਸ ਕਿੱਥੇ ਰੁਕੀ? ਜਿਸ ਬੱਸ ਰਾਹੀਂ ਉਹ ਜਾ ਰਿਹਾ, ਸਭ ਤੋਂ ਪਹਿਲਾਂ ਬੱਸ ਕਿੱਥੇ ਰੁਕੀ? ਕਿੱਥੇ ਰੁਕੀ ਹੈ ਬੇਟੇ? ਪ੍ਰਾਚੀ ਆਂਸਰ ਬੋਲੋ। ਆਰਿਅਨ, ਸਭ ਤੋਂ ਪਹਿਲਾਂ ਜਦੋਂ ਬੱਸ ਰਾਹੀਂ ਭੇਰੇ ਪਿੰਡ ਜਾ ਰਿਹਾ ਹੈ ਤਾਂ ਬੱਸ ਕਿੱਥੇ ਰੁਕੀ? ਰਿਅੰਸ਼ਿਕਾ। ਯੈਸ ਬੇਟੇ, ਰਿਅੰਸ਼ਿਕਾ ਬੱਸ ਭੁੱਲੋਵਾਲ ਦੇ ਅੱਡੇ ਤੇ ਰੁਕੀ। ਯੈਸ, ਭੁੱਲੋਵਾਲ ਦੇ ਅੱਡੇ ਤੇ ਰੁਕੀ ਹੈ। ਕਿੰਨਾ ਸਮਾਂ ਰੁਕਣੀ ਸੀ? ਅਗਲਾ ਕੁਐਸਚਨ ਵੀ ਦੱਸੋ।
ਇੱਥੇ ਬੱਸ ਕਿੰਨਾ ਸਮਾਂ ਰੁਕਣੀ ਸੀ ਭੁੱਲੋਵਾਲ ਦੇ ਅੱਡੇ ਤੇ ਕਿੰਨਾ ਸਮਾਂ ਰੁਕਣੀ ਸੀ ਬੱਸ ਹਾਂਜੀ ਬੱਚੇ ਕਿੰਨਾ ਸਮਾਂ ਰੁਕਣੀ ਸੀ ਰੇਅੰਸ਼ਿਕਾ ਮੈਮ ਪੌਣਾ ਘੰਟਾ ਪੌਣਾ ਘੰਟਾ ਪਰ ਜਦੋਂ ਲੇਖਕ ਨੇ ਆਪਣੀ ਮੁਸ਼ਕਿਲ ਦੱਸੀ ਤਾਂ ਬੱਸ ਕਿੰਨੇ ਮਿੰਟਾਂ ਵਿੱਚ ਹੀ ਤੋਰ ਲਈ ਗਈ ਕਿੰਨੇ ਮਿੰਟ ਚ ਤੋਰ ਦਿੱਤੀ ਗਈ 15 ਮਿੰਟ ਵਿੱਚ ਤੋੜ ਦਿੱਤੀ ਗਈ ਲੇਖਕ ਨੇ ਮੁਸ਼ਕਿਲ ਕੀ ਦੱਸੀ ਹੈ ਯੈਸ ਕੀ ਮੁਸ਼ਕਿਲ ਦੱਸੀ ਕਿ ਉਸ ਕੋਲ ਸਿਰਫ 3 ਹੀ ਘੰਟੇ ਹਨ ਤੇ ਉਸ ਨੇ ਆਪਣਾ ਪੂਰਾ ਪਿੰਡ ਘੁੰਮਣਾ ਹੈ ਯੈਸ ਉਸ ਦੇ ਕੋਲ ਸਿਰਫ 3 ਘੰਟੇ ਦਾ ਸਮਾਂ ਆਪਣਾ ਪੇਰਾ ਪਿੰਡ ਦੇਖਣ ਲਈ ਜਿਹਦੇ ਵਿੱਚੋਂ ਪੌਣਾ ਘੰਟਾ ਇੱਥੇ ਹੀ ਅਜਾਈ ਚਲਾ ਜਾਏਗਾ ਅਜਿਹੀ ਭਾਵਨਾ ਨੂੰ ਸਮਝਦੇ ਹੋਏ ਬੱਸ ਅੱਡੇ ਦੇ ਪ੍ਰਬੰਧਕ ਨੇ ਬੱਸ ਨੂੰ 15 ਮਿੰਟ ਵਿੱਚ ਹੀ ਤੋੜ ਦਿੱਤਾ ਕਲੀਅਰ ਹੈ ਬੇਟੇ ਨੈਕਸਟ ਕੁਐਸਚਨ ਨੈਕਸਟ ਕੁਐਸਚਨ ਇਜ਼ ਪਿੰਡ ਵਿੱਚ ਸਭ ਤੋਂ ਪਹਿਲਾਂ ਕਿਹੜਾ ਮੁਹੱਲਾ ਆਉਂਦਾ ਹੈ ਕਿਹੜਾ ਮੁਹੱਲਾ ਆਉਂਦਾ ਹੈ ਸਾਹਨੀਆਂ ਦਾ ਮੁਹੱਲਾ ਆਉਂਦਾ ਹੈ ਸਭ ਤੋਂ ਪਹਿਲਾਂ ਰੇਲਵੇ ਸਟੇਸ਼ਨ ਤੋਂ ਉਤਰਦਿਆਂ ਹੀ ਸਾਹਨੀਆਂ ਦਾ ਮੁਹੱਲਾ ਆਉਂਦਾ ਹੈ ਨੋਟ ਕਰ ਲਓ ਬੇਟੇ ਬੱਸ ਅੱਡੇ ਸ਼ਹਿਰ ਦੇ ਬੱਸ ਅੱਡੇ ਦੇ ਪਿਛਲੇ ਦਰਵਾਜ਼ੇ ਉੱਪਰ ਬਣਿਆ ਹੋਇਆ ਦਰਵਾਜ਼ਾ ਕਿਹੜਾ ਦਰਵਾਜ਼ਾ ਕਹਾਉਂਦਾ ਹੈ ਬਲੋਚੀ ਦਰਵਾਜ਼ਾ ਨੋਟ ਕਰਦੇ ਜਾਓ ਬੱਚੇ ਆਂਸਰ ਬਲੋਚੀ ਦਰਵਾਜ਼ਾ ਸਭ ਤੋਂ ਪਹਿਲਾਂ ਦੁਲੰਗੜੇ ਮਾਰਦਾ ਲੇਖਕ ਕਿੱਥੇ ਪਹੁੰਚਿਆ ਗੰਜ ਮੰਡੀ ਦੇ ਚੌਂਕ ਤੇ ਪਹੁੰਚਿਆ ਗੰਜ ਮੰਡੀ ਦੇ ਚੌਂਕ ਤੇ ਪਹੁੰਚਿਆ ਕੌਣ ਸੀ ਜੋ ਜੇਲਮ ਦਰਿਆ ਇਸ਼ਨਾਨ ਕਰਨ ਜਾਂਦੇ ਸਨ ਲੇਖਕ ਨੂੰ ਆਪਣੇ ਭੇਰੇ ਪਿੰਡ ਦੇ ਬਾਰੇ ਯਾਦ ਆਇਆ ਕਿ ਕੌਣ ਸੀ ਜੋ ਜੇਲਮ ਦਰਿਆ ਵਿੱਚ ਇਸ਼ਨਾਨ ਕਰਨ ਜਾਂਦੇ ਲੇਖਕ ਦੇ ਤਾਈ ਜੀ ਆਪਣੀਆਂ ਸਾਥਣਾਂ ਨਾਲ ਲੇਖਕ ਦੇ ਭਰਾ ਦਾ ਨਾਮ ਕੀ ਹੈ ਛੋਟੇ ਭਰਾ ਦਾ ਨਾਮ ਛੋਟੇ ਭਰਾ ਦਾ ਨਾਮ ਭਿਸ਼ਮ ਹੈ ਤੁਸੀਂ ਬੱਚੇ ਕਲਾਸ ਪਾਰਟੀਸਪੇਸ਼ਨ ਨਹੀਂ ਦਿੰਦੇ ਜਿਹੜੇ 3-4 ਬੱਚੇ ਹੀ ਆਂਸਰ ਦਿੰਦੇ ਹੈ ਬਾਕੀ ਬੱਚਿਆਂ ਦੀ ਕੋਈ ਪਾਰਟੀਸਪੇਸ਼ਨ ਨਹੀਂ ਹੈ ਮੈਂ ਹੁਣ ਸਾਰੇ ਬੱਚਿਆਂ ਨੂੰ ਬੱਚੇ ਇਹ ਜਿਹੜੀ ਤੁਹਾਡੀ ਪ੍ਰੋਬਲਮ ਹੈ ਨਾ ਕਿ ਤੁਸੀਂ ਕਲਾਸ ਪਾਰਟੀਸਪੇਸ਼ਨ ਨਹੀਂ ਹੈ ਇੱਥੇ ਡਾਊਟ ਇਹ ਹੋ ਜਾਂਦਾ ਕਿ ਤੁਸੀਂ ਤੁਹਾਡੀ ਪ੍ਰੈਜੈਂਸ ਆਫ ਮਾਈਂਡ ਨਹੀਂ ਹੈ ਤੁਸੀਂ ਕਲਾਸ ਵਿੱਚ ਕਲਾਸ ਐਂਟਰ ਤਾਂ ਕਰ ਗਏ ਪਰ ਤੁਸੀਂ ਕਲਾਸ ਪ੍ਰੋਪਰ ਵੇ ਨਾਲ ਲਗਾ ਨਹੀਂ ਰਹੇ ਕਿੱਥੇ ਔਰਤਾਂ ਤੇ ਕੁੜੀਆਂ ਇਕੱਤਰ ਹੋ ਕੇ ਤ੍ਰਿੰਜਨ ਵਿੱਚ ਬੈਠਦੀਆਂ ਤੇ ਚਰਖਾ ਕੱਤਦੀਆਂ ਸਨ ਚਿੜੀ ਚੌਕ ਦੇ ਨੇੜੇ ਚਿੜੀ ਚੌਕ ਦੇ ਨੇੜੇ ਔਰਤਾਂ ਦਾ ਤ੍ਰਿੰਜਨ ਲੱਗਦਾ ਜਿੱਥੇ ਉਹ ਚਰਖੇ ਕੱਤਦੀਆਂ ਇਕੱਠੀਆਂ ਹੋ ਕੇ ਬੈਠਦੀਆਂ ਆਪਣੀਆਂ ਭਾਵਨਾਵਾਂ ਨੂੰ ਸਾਂਝਾ ਕਰਦੀਆਂ ਮੇਲਾ ਕਿੱਥੇ ਲੱਗਦਾ ਸੀ ਲੇਖਕ ਨੂੰ ਕੀ ਯਾਦ ਆਇਆ ਮੇਲਾ ਕਿੱਥੇ ਲੱਗਦਾ ਸੀ ਚਿੜੀ ਚੌਕ ਦੇ ਨੇੜੇ ਇੱਕ ਵੱਡੇ ਮੈਦਾਨ ਵਿੱਚ ਚਿੜੀ ਚੌਕ ਦੇ ਨੇੜੇ ਕਿਹੜੇ ਕਿਹੜੇ ਪੜਾਅ ਉਹਨੂੰ ਪਾਰ ਕਰਨੇ ਪਏ ਸਨ ਜਦੋਂ ਉਹਨੇ ਆਪਣਾ ਘਰ ਲੱਭਣਾ ਸਭ ਤੋਂ ਪਹਿਲਾਂ ਪੜਾਅ ਕਿਹੜਾ ਆਇਆ ਸੀ ਚਿੜੀ ਚੌਕ ਦੇ ਨੇੜੇ ਵੱਡੇ ਮੈਦਾਨ ਵਿੱਚ ਉਹਨੂੰ ਯਾਦ ਆਇਆ ਕਿ ਅਨੋਖਾ ਮੇਲਾ ਲੱਗਦਾ ਸੀ ਕਿੱਥੇ ਲੱਗਦਾ ਸੀ ਚਿੜੀ ਚੌਕ ਦੇ ਨੇੜੇ ਸਭ ਤੋਂ ਪਹਿਲਾ ਪੜਾਅ ਚਿੜੀ ਚੌਕ ਆਉਂਦਾ ਹੈ ਕਲੀਅਰ ਹੈ ਬੇਟੇ ਨੈਕਸਟ ਕੁਐਸਚਨ ਲੇਖਕ ਨੂੰ ਭੇਰੇ ਪਿੰਡ ਪਹੁੰਚਦਿਆਂ ਹੀ ਆਪਣਾ ਭੇਰਾ ਪਿੰਡ ਕਿਹੋ ਜਿਹਾ ਲੱਗਾ ਸਰਸਬਜ਼ ਕੀ ਹੁੰਦਾ ਹਰਿਆ ਭਰਿਆ ਜਾਪਿਆ ਰਮਨੀਕ ਕਿਹੜੇ ਇਲਾਕੇ ਪਾਕਿਸਤਾਨ ਵਿੱਚ ਕਿਹੜੇ ਇਲਾਕੇ ਰੁੱਖੇ ਸਨ ਤੇ ਤਿਕਸ਼ਾ ਦੀਪਤੀ ਯੈਸ ਬੇਟੇ ਕਿਹੜੇ ਇਲਾਕੇ ਰੁੱਖੇ ਸਨ ਚੰਜ ਅਤੇ ਸਰਗੋਜਾ ਝੰਗ ਅਤੇ ਸਰਗੋਧੇ ਦੇ ਇਲਾਕੇ ਰੁੱਖੇ ਸਨ ਠੀਕ ਹੈ ਬੱਚੇ ਕਲੀਅਰ ਹੈ ਨੈਕਸਟ ਸਭ ਤੋਂ ਪਹਿਲਾਂ ਕਿਹੜਾ ਮੁਹੱਲਾ ਆਉਂਦਾ ਹੈ ਸਾਹਨੀਆਂ ਦਾ ਮੁਹੱਲਾ ਆਉਂਦਾ ਹੈ
ਗਲੀ ਦੀ ਨੁੱਕਰ ਤੇ ਕੀ ਹੁੰਦਾ ਸੀ? ਲੇਖਕ ਨੂੰ ਕੀ ਯਾਦ ਆਇਆ? ਗਲੀ ਦੇ ਨੁੱਕਰ ਤੇ ਕੀ ਹੁੰਦਾ ਸੀ? ਇੱਕ ਖੂਹ ਹੁੰਦਾ ਸੀ। ਖੂਹ ਦੇ ਸਾਹਮਣੇ ਕਿਸ ਦਾ ਘਰ ਸੀ? ਨੈਕਸਟ ਕੁਐਸਚਨ, ਉਸੇ ਚਾਚਾ ਜੀ ਦਾ ਘਰ ਸੀ। ਚਾਚਾ ਜੀ ਦਾ, ਯੈਸ। ਚਾਚਾ ਜੀ ਦੇ ਘਰ ਦਾ ਦਰਵਾਜ਼ਾ ਕਿਉਂ ਜਿਹਾ ਸੀ? ਅਗਲਾ ਕੁਐਸਚਨ, ਪੁਰਾਣੇ ਢੰਗ ਦਾ। ਉਸ ਉੱਪਰ ਕਾਹਦੀ ਚੋਬਕਾਰੀ ਦਾ ਕੰਮ ਕੀਤਾ ਸੀ? ਲੱਕੜ ਦੀ ਬਿਹਤਰੀਨ ਚੋਬਕਾਰੀ ਦਾ ਕੰਮ ਕੀਤਾ ਹੋਇਆ ਸੀ। ਲੱਕੜ ਦੀ ਬਿਹਤਰੀਨ ਹੁੰਦਾ ਕਮਾਲ ਦੀ ਚੋਬਕਾਰੀ ਦਾ ਕੰਮ ਕੀਤਾ ਹੋਇਆ ਸੀ। ਲੇਖਕ ਨੇ ਪੁੱਛ ਪੁਛਾ ਕੇ ਕਿੱਸਾ ਘਰ ਲੱਭ ਲਿਆ ਚੌਧਰੀ ਗੁਲਾਮ ਮੁਹੰਮਦ ਦਾ। ਕਿੱਸਾ ਘਰ ਲੱਭਿਆ ਬੇਟੇ ਸਭ ਤੋਂ ਪਹਿਲਾਂ ਚੌਧਰੀ ਗੁਲਾਮ ਮੁਹੰਮਦ ਨਾਲ ਉਸਦਾ ਕੀ ਰਿਸ਼ਤਾ ਹੈ? ਉਹ ਆਪਸ ਵਿੱਚ ਦਾਦੇ ਪੋਤਰੇ ਭਰਾ ਸਨ। ਯੈਸ, ਚੌਧਰੀ ਗੁਲਾਮ ਮੁਹੰਮਦ ਤੇ ਲੇਖਕ ਦਾਦੇ ਪੋਤਰੇ ਭਰਾ ਸਨ ਦੋਵੇਂ। ਲੇਖਕ ਕੀ ਬਣ ਗਿਆ ਦੇਸ਼ ਦੀ ਵੰਡ ਤੋਂ ਬਾਅਦ? ਹਿੰਦੁਸਤਾਨੀ। ਹਿੰਦੁਸਤਾਨੀ। ਤੇ ਚੌਧਰੀ ਗੁਲਾਮ ਮੁਹੰਮਦ ਕੀ ਬਣ ਗਿਆ? ਪਾਕਿਸਤਾਨੀ। ਕਲੀਅਰ ਹੈ ਬੇਟੇ? ਹੁਣ ਜਦੋਂ ਉੱਥੇ ਚੌਧਰੀ ਗੁਲਾਮ ਮੁਹੰਮਦ ਨੂੰ ਮਿਲਿਆ ਤਾਂ ਉਹ ਜ਼ਾਰੋ ਕਤਾਰ ਚੌਧਰੀ ਗੁਲਾਮ ਮੁਹੰਮਦ ਲੇਖਕ ਨੂੰ ਪਛਾਣ ਕੇ ਰੋਣ ਲੱਗ ਪਿਆ। ਫਿਰ ਉਸਨੇ ਆਪਣੀ ਪਤਨੀ ਨੂੰ ਘਰ ਵਿੱਚ ਚਾਹ ਪਾਣੀ ਦਾ ਪ੍ਰਬੰਧ ਕਰਨ ਲਈ ਕਿਹਾ। ਇੱਥੇ ਹੀ ਉਸਦਾ ਬੇਟਾ ਆਇਆ। ਚੌਧਰੀ ਗੁਲਾਮ ਮੁਹੰਮਦ ਦੇ ਬੇਟੇ ਦਾ ਕੀ ਨਾਮ ਹੈ? ਅਗਲਾ ਕੁਐਸਚਨ, ਅਨਵਰ। ਚੌਧਰੀ ਗੁਲਾਮ ਮੁਹੰਮਦ ਦੇ ਬੇਟੇ ਦਾ ਨਾਮ ਅਨਵਰ। ਕਿੰਨੀ ਉਮਰ ਹੈ ਉਸਦੀ? 18 ਸਾਲ। ਕਿੰਨੀ ਉਮਰ ਦਾ ਹੈ? 18 ਸਾਲਾਂ ਦਾ ਹੈ ਅਨਵਰ। ਅਨਵਰ ਨੂੰ ਕੀ ਸੁਨੇਹਾ ਦਿੱਤਾ ਕਿ ਕਿਸ ਨੂੰ ਬੁਲਾ ਕੇ ਲਿਆਏ? ਦੋਸਤ ਮੁਹੰਮਦ ਨੂੰ ਬੁਲਾ ਕੇ ਲਿਆਏ, ਕਿਉਂਕਿ ਦੋਸਤ ਮੁਹੰਮਦ ਉਹਨੂੰ ਯਾਦ ਆ ਕੇ ਕਿ ਦੋਸਤ ਮੁਹੰਮਦ ਇੱਕ ਪੁਰਾਣੇ ਰਿਸ਼ਤੇਦਾਰਾਂ ਚੋਂ ਸਾਕ ਸੰਬੰਧੀਆਂ ਚੋਂ ਅਜੇ ਵੀ ਜਿਉਂਦਾ, ਜਿਸ ਨੂੰ ਮਿਲ ਕੇ ਲੇਖਕ ਬਹੁਤ ਖੁਸ਼ ਹੋਏਗਾ। ਹੁਣ ਆਪਾਂ ਅੱਗੇ ਰੀਡਿੰਗ ਕਰੀਏ। ਇੱਥੋਂ ਤੱਕ ਸਾਰੇ 1 ਮਾਰਕ ਕੁਐਸਚਨ ਕਲੀਅਰ ਹੋ ਗਏ ਬੇਟੇ ਸਭ ਨੂੰ? ਕਿਸੇ ਨੂੰ ਕੋਈ ਡਾਊਟ ਹੋਵੇ ਇੱਥੋਂ ਤੱਕ? ਚਲੋ ਅੱਗੇ ਰੀਡਿੰਗ ਕਰਦੇ ਹਾਂ। 40 ਵਰੇ ਕੋਈ ਘੱਟ ਨਹੀਂ ਹੁੰਦੇ। ਫਿਰ ਜਦੋਂ ਅਸਾਂ ਨਿੱਕਿਆਂ ਨੇ ਭੇਰੇ ਦਾ ਸਭ ਕੁਛ ਛੱਡ ਦਿੱਤਾ ਤਾਂ ਮਾਂ ਪਿਓ ਇੱਥੇ ਆ ਕੇ ਕੀ ਕਰਨਾ ਸੀ? ਮੈਂ ਚੌਧਰੀ ਸਾਹਿਬ ਤੋਂ ਆਪਣੇ ਮਕਾਨ ਬਾਰੇ ਪੁੱਛਿਆ ਪਰ ਉਹਨਾਂ ਮੈਨੂੰ ਗੋਲ ਮੋਲ ਜਿਹਾ ਜਵਾਬ ਦਿੱਤਾ। ਹੁਣ ਬੈਠੇ ਹੈ, ਉਹਨਾਂ ਨਾਲ ਗੱਲਾਂ ਬਾਤਾਂ ਚੱਲੀਆਂ, ਪਤਾ ਲੱਗ ਗਿਆ ਕਿ ਉਹ ਤੇ ਲੇਖਕ ਆਪਸ ਵਿੱਚ ਦਾਦੇ ਪੋਤਰੇ ਭਰਾ ਨੇ। ਗੱਲਾਂ ਬਾਤਾਂ ਵਿੱਚ ਹੀ ਦੇਖਿਆ ਤਾਂ ਉਹਨਾਂ ਨੂੰ ਪੁੱਛਿਆ ਆਪਣੇ ਘਰ ਬਾਰੇ ਤਾਂ ਉਹਨਾਂ ਨੇ ਗੋਲ ਮੋਲ ਉੱਤਰ ਦਿੱਤਾ ਤਾਂ ਲੇਖਕ ਨੂੰ ਸ਼ੱਕ ਹੋਇਆ ਕਿ ਜਿੱਥੇ ਉਹ ਬੈਠਾ ਹੈ ਕਿਤੇ ਉਹੀ ਉਸਦਾ ਮਕਾਨ ਤਾਂ ਨਹੀਂ। ਹਕੀਕਤਾਂ ਨੂੰ ਉਸਨੂੰ ਯਾਦ ਨਹੀਂ ਸੀ ਆ ਰਿਹਾ ਚਾਚਿਆਂ ਤਾਇਆਂ ਦੇ ਅਨੇਕਾਂ ਮਕਾਨਾਂ ਵਿੱਚੋਂ ਕਿਹੜਾ ਮਕਾਨ ਉਸਦੇ ਪਿਤਾ ਦਾ ਹੁੰਦਾ ਸੀ। ਇਸ ਬੇਅਰਥ ਜਿਹੀ ਖਾਮੋਸ਼ੀ ਕਰਕੇ ਲੇਖਕ ਨੂੰ ਸ਼ੱਕ ਪੈਣ ਲੱਗ ਪਿਆ ਕਿ ਜਿਸ ਮਕਾਨ ਵਿੱਚ ਉਹ ਬੈਠਾ ਹੈ ਉਹ ਮਕਾਨ ਕਿਤੇ ਸਾਡਾ ਮਕਾਨ ਤਾਂ ਨਹੀਂ। ਚੌਧਰੀ ਸਾਹਿਬ ਨੇ ਢੁਆ ਕੇ ਕਿਤੇ ਜ਼ਮੀਨ ਨਾਲ ਰਲਾ ਕੇ ਵੱਡਾ ਘਰ ਤਾਂ ਨਹੀਂ ਬਣਾ ਲਿਆ? ਵੱਡੇ ਕਮਰੇ ਤਾਂ ਨਹੀਂ ਹੋਰ ਪਵਾ ਲਏ? ਮੋਰਲੇ ਟਿੱਬੇ ਨੂੰ ਵੇਖ ਕੇ ਮੇਰਾ ਸ਼ੱਕ ਯਕੀਨ ਵਿੱਚ ਬਦਲੀ ਜਾ ਰਿਹਾ ਸੀ। ਪਰ ਮੈਨੂੰ ਕੋਈ ਰੰਝ ਨਹੀਂ ਸੀ, ਰੰਝ ਮੀਨਸ ਕੋਈ ਦੁੱਖ ਨਹੀਂ ਸੀ, ਕਿਉਂਕਿ ਲੇਖਕ ਤਾਂ ਹੁਣ ਹਿੰਦੁਸਤਾਨੀ ਹੋ ਗਿਆ, ਉਹਨੇ ਦੁਬਾਰਾ ਇੱਥੇ ਆਉਣਾ ਥੋੜ੍ਹੀ ਹੈ। ਉਹ ਕਹਿੰਦਾ ਸਗੋਂ ਮੈਨੂੰ, ਲੇਖਕ ਕਹਿੰਦਾ ਮੈਨੂੰ ਤਸੱਲੀ ਹੋਈ। ਕੀ ਤਸੱਲੀ ਹੋਈ? ਕਿ ਆਪਣੀ ਚੀਜ਼ ਆਪਣੇ ਵੀਰ ਦੇ ਕੰਮ ਹੀ ਆਈ ਹੈ। ਪਰ ਮੇਰੇ ਸਾਥੀਆਂ ਨੂੰ ਮੇਰੇ ਦਿਲ ਵਿੱਚ ਉੱਠ ਰਹੀਆਂ ਦਲੀਲਾਂ ਦਾ ਐਵੇਂ ਕਿਵੇਂ ਇਲਮ ਹੋ ਸਕਦਾ? ਕਿਹੜੇ ਸਾਥੀ? ਸਿਕੰਦਰ, ਸ਼ਾਕਿਰ ਤੇ ਮੁਸਤਮਹੀਨ, 3 ਦੋਸਤ ਉਸਦੇ ਨਾਲ ਗਏ ਨੇ। ਉਹ ਘੜੀ ਮੁੜੀ ਵਕਤ ਦੀ ਤੰਗੀ ਵਾਲੇ ਇਸ਼ਾਰਾ ਕਰ ਰਹੇ ਸਨ ਕਿ ਵਕਤ ਦੇਖੀਏ, ਆਪਕੇ ਪਾਸ 3 ਘੰਟੇ ਹੈ, ਉਸਮੇ ਸੇ ਏਕ ਸੇ ਜ਼ਿਆਦਾ ਘੰਟਾ ਤੋਂ ਬੀਤ ਗਿਆ, ਇੱਧਰ ਉੱਧਰ ਘਰ ਲੱਭਦੇ ਟਾਈਮ ਬਹੁਤ ਥੋੜ੍ਹਾ ਰਹਿ ਗਿਆ, ਆਪਣਾ ਮਕਾਨ ਵੀ ਦੇਖੀਏ, ਢੂੰਡੀਏ। ਮੈਂ ਉਹਨਾਂ ਨੂੰ ਟਾਲ ਛੱਡਾ, ਨਹੀਂ ਨਹੀਂ, ਮੈਂ ਆਪਣੇ ਭਾਈ ਸੇ ਮਿਲ ਲਿਆ, ਅਬ ਮੁਝੇ ਮਕਾਨ ਦੇਖ ਕੇ ਕਿਆ ਕਰਨਾ ਹੈ। ਕਿਹੜੇ ਭਾਈ ਸੇ? ਚੌਧਰੀ ਗੁਲਾਮ ਮੁਹੰਮਦ ਤੋਂ। ਨੈਕਸਟ ਸਟੈਪ, ਚੌਧਰੀ ਗੁਲਾਮ ਸਾਹਿਬ ਨੇ ਆਪਣੇ ਪੁੱਤਰ ਨੂੰ ਕਿਹਾ, ਅਨਵਰ ਜਾ ਉੱਥੋਂ ਦੋਸਤ ਮੁਹੰਮਦ ਨੂੰ ਸੱਦ ਲਿਆ। ਉਹਨੂੰ ਯਾਦ ਆ ਗਿਆ ਕਿ ਦੋਸਤ ਮੁਹੰਮਦ ਨੂੰ ਮਿਲ ਕੇ ਲੇਖਕ ਬਹੁਤ ਖੁਸ਼ ਹੋਏਗਾ, ਮਤੇ ਉਸਨੂੰ ਖਬਰ ਹੋਵੇ। ਕਹਿੰਦਾ ਉਹਨੂੰ ਪਤਾ ਹੀ ਨਾ ਹੋਵੇ ਥੋੜ੍ਹੇ ਚਿਰ ਬਾਅਦ 17 ਕੁ ਵਰਿਆਂ ਦਾ, 70 ਵਰਿਆਂ ਦਾ ਇੱਕ ਬੁੱਢਾ ਦੋਸਤ ਮੁਹੰਮਦ ਉੱਥੇ ਆ ਗਿਆ, ਮੰਜੀ ਤੇ ਬਹਿ ਗਿਆ। ਉਸਦੇ ਸਿਰ ਦੇ ਉੱਤੇ ਚਿੱਟੀ ਪੱਗ ਬੰਨੀ ਹੋਈ ਹੈ, ਹੂਬ ਹੂ ਉਸੇ ਤਰ੍ਹਾਂ ਜਿਵੇਂ ਲੇਖਕ ਦੇ ਪਿਤਾ ਜੀ ਬੰਨਦੇ ਸਨ। ਹੁਣ ਲੇਖਕ ਨੂੰ ਉਸ ਦੋਸਤ ਮੁਹੰਮਦ ਨੂੰ ਦੇਖ ਕੇ ਆਪਣੇ ਪਿਤਾ ਜੀ ਯਾਦ ਆ ਗਏ, ਬੋਲਚਾਲ ਉਹਨਾਂ ਨਾਲ ਮਿਲਦੀ ਜੁਲਦੀ। ਦੋਸਤ ਮੁਹੰਮਦ
ਅਨੇਕਾਂ ਵਰੇ ਉਹਨਾਂ ਨੂੰ ਯਾਦ ਆਇਆ ਕਿ ਦੋਸਤ ਮੁਹੰਮਦ ਕਿੱਥੇ ਕੰਮ ਕਰਦੇ ਰਹੇ ਨੇ, ਦੀਵਾਨ ਦੇਸਰਾ ਸਾਨੀ ਹੋਰਾਂ ਦੀ ਦੇਖਭਾਲ ਕਰਦਾ ਰਿਹਾ ਦੋਸਤ ਮੁਹੰਮਦ। ਦੀਵਾਨ ਸਾਹਿਬ ਬੈਰਿਸਟਰ ਸਨ, ਬੈਰਿਸਟਰ ਮੀਨਸ ਵਕੀਲ ਸਨ, ਵੱਡੇ ਵਕੀਲ, ਮੰਨੇ ਪਰਮੰਨੇ ਵਕੀਲ। ਨੋਟ ਕਰੋ ਦੀਵਾਨ ਸਾਹਿਬ ਕਿਹੜੇ ਅਹੁਦੇ ਤੇ ਕੰਮ ਕਰਦੇ ਰਹੇ ਨੇ, ਬੈਰਿਸਟਰ ਦੇ। ਉਹਨਾਂ ਦੀ ਦੇਖਭਾਲ ਕੌਣ ਕਰਦਾ ਰਿਹਾ? ਦੋਸਤ ਮੁਹੰਮਦ। ਨੋਟ ਕਰ ਲਓ ਬੇਟੇ, ਵਨ ਮਾਰਕ ਕੁਸ਼ਚਨ। ਉਹਨਾਂ ਦੇ ਲੜਕੇ ਨਾਲ ਮੇਰੀ ਭੂਆ ਦੀ ਧੀ ਵਿਆਹੀ ਹੋਈ ਸੀ, ਕਿਹਨਾਂ ਦੇ ਲੜਕੇ ਨਾਲ? ਦੋਸਤ ਮੁਹੰਮਦ ਦੇ ਲੜਕੇ ਨਾਲ। ਦੀਵਾਨ ਸਾਹਿਬ ਵੰਡਾਰੇ ਦੇ ਦਿਨ ਤੱਕ ਬਕਾਇਦਾ ਫੇਰਾ ਮਾਰਦੇ ਹੁੰਦੇ ਸਨ, ਵੰਡਾਰੇ ਮੀਨਸ ਵੰਡ ਦੇ ਦਿਨ ਤੱਕ, ਜਦ ਤੱਕ ਵੰਡ ਨਹੀਂ ਸੀ ਹੋਈ, ਕਿਉਂਕਿ ਫੇਰੇ ਦੇ ਆਸ ਪਾਸ ਉਹਨਾਂ ਦੀਆਂ ਵੀ ਜ਼ਮੀਨਾਂ ਸਨ। ਪਰ ਦੋਸਤ ਮੁਹੰਮਦ ਨੂੰ ਸਾਡਾ ਘਰ ਭੁੱਲ ਭੁਲਾ ਗਿਆ ਸੀ, ਇੰਨੇ ਵਰੇ ਹੋ ਗਏ ਸੀ ਕਦੇ ਮਿਲੇ ਹੀ ਨਹੀਂ, ਕਿਉਂਕਿ ਕਦੀ ਕਦੀ ਆਉਂਦੇ ਸਨ, ਕਿਉਂਕਿ ਉਹਨਾਂ ਦੇ ਲੜਕੇ ਨਾਲ ਉਹਨਾਂ ਦੀ ਭੂਆ ਦੀ ਲੜਕੀ ਵਿਆਹੀ ਹੋਈ ਸੀ। ਕਹਿੰਦਾ ਦੋਸਤ ਮੁਹੰਮਦ ਨੂੰ ਤਾਂ ਹੁਣ ਘਰ ਘਰ ਭੁੱਲ ਭੁਲਾ ਗਿਆ, ਇਹ ਤਾਂ ਹੁਣ ਚੌਧਰੀ ਗੁਲਾਮ ਮੁਹੰਮਦ ਨੇ ਸੁਨੇਹਾ ਦੇ ਕੇ ਉਹਨਾਂ ਨੂੰ ਬੁਲਾਇਆ, ਕਿਉਂਕਿ ਮੇਰੇ ਪਿਤਾ ਜੀ ਘੱਟ ਵੱਧ ਹੀ ਕਦੇ ਭੇਰੇ ਜਾਂਦੇ ਸਨ। ਜੇ ਮੈਂ ਹੋਰ ਵਿਸਥਾਰ ਨਾਲ ਨਿਸ਼ਾਨੀਆਂ ਦੱਸਦਾ ਤਾਂ ਸ਼ਾਇਦ ਉਹਨਾਂ ਨੂੰ ਸਭ ਕੁਝ ਚੇਤੇ ਆ ਜਾਂਦਾ, ਪਰ ਹਾਲਤ ਹੀ ਕੁਝ ਅਜੀਬ ਦੀ ਬਣੀ ਹੋਈ ਸੀ। ਇੱਕ ਪਾਸੇ ਗੁਲਾਮ ਮੁਹੰਮਦ ਕੁਰਸੀ ਉੱਤੇ ਬੈਠਾ ਲਗਾਤਾਰ ਰੋਈ ਜਾ ਰਿਹਾ ਸੀ। ਕੌਣ? ਚੌਧਰੀ ਗੁਲਾਮ ਮੁਹੰਮਦ। ਕਿਉਂ ਰੋਈ ਜਾ ਰਿਹਾ ਸੀ? ਉਹਨੂੰ ਸਾਰੇ ਪੁਰਾਣੇ ਬਚਪਨ ਦਾ ਸਮਾਂ ਯਾਦ ਆ ਗਿਆ। ਕਿਹਨੂੰ ਦੇਖ ਕੇ? ਲੇਖਕ ਨੂੰ ਦੇਖ ਕੇ। ਉਹ ਇਸ ਕਰਕੇ ਰੋਈ ਜਾ ਰਿਹਾ ਕਿ ਅਸੀਂ ਵਿਛੜੇ ਹੋਏ, ਕਦੋਂ ਦੇ ਵਿਛੜੇ ਹੋਏ, ਹੁਣ ਮਿਲੇ ਹਾਂ, ਕਿ ਇਸ ਦੇਸ਼ ਦੀ ਵੰਡ ਨੇ, ਇਹਨਾਂ ਦੰਗੇ ਫਸਾਦਾਂ ਨੇ ਸਾਨੂੰ ਆਪਸ ਵਿੱਚ ਵਿਛੋੜ ਦਿੱਤਾ। ਇਸ ਗੱਲ ਦੇ ਦੁੱਖ ਨੂੰ ਲੈ ਕੇ ਗੁਲਾਮ ਮੁਹੰਮਦ ਰੋਈ ਜਾ ਰਿਹਾ ਹੈ। ਉੱਧਰ ਬੁੱਢੇ ਦੋਸਤ ਮੁਹੰਮਦ ਦੀਆਂ ਅੱਖਾਂ ਵਿੱਚ ਵੀ ਗੰਗਾ ਜਮਨਾ ਵਹਿ ਤੁਰੀ, ਉਹ ਵੀ ਰੋ ਪਿਆ ਨਾ। ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਪੁਰਾਣੇ ਦੁੱਖ ਯਾਦ ਹੋ ਗਏ, ਪਰ ਸਾਰਿਆਂ ਦੇ ਲਈ ਬੋਲਣਾ ਔਖਾ ਸੀ, ਲੇਖਕ ਲਈ ਵੀ ਬੋਲਣਾ ਔਖਾ ਹੋ ਗਿਆ। ਆਖਿਰ ਸਿਕੰਦਰ ਨੇ ਹਲੂਣ ਕੇ ਕਿਹਾ, ਉਹਨੂੰ ਹਿਲਾਇਆ, ਕਿਹਨੂੰ? ਲੇਖਕ ਨੂੰ। ਸਿਕੰਦਰ ਜਿਹੜਾ ਉਹਦੇ ਨਾਲ ਮਿੱਤਰ, ਖਾਸ ਮਿੱਤਰ ਗਿਆ, ਕਹਿਣ ਲੱਗਾ, ਚਲੀਏ, ਜਬ ਤੱਕ ਚਾਏ ਤਿਆਰ ਹੋਤੀ ਹੈ, ਬਾਹਰ ਕਾ ਚੱਕਰ ਲਗਾ ਆਈਏ, ਕਿਉਂਕਿ ਚੌਧਰੀ ਗੁਲਾਮ ਮੁਹੰਮਦ ਨੇ ਆਪਣੀ ਪਤਨੀ ਨੂੰ ਚਾਹ ਪਾਣੀ ਦਾ ਪ੍ਰਬੰਧ ਕਰਨ ਲਈ ਕਹਿ ਦਿੱਤਾ। ਬੇਦਿਲੀ ਨਾਲ ਮੈਂ ਫਿਰ ਗਲੀ ਵਿੱਚ ਆ ਗਿਆ। ਓਪਰੀ ਪਈ ਜਾਪਦੀ ਸੀ, ਯਕੀਨ ਨਹੀਂ ਸੀ ਆਉਂਦਾ ਇਸ ਗਲੀ 'ਚ ਮੈਂ ਖੇਡਦਾ ਹੁੰਦਾ ਸੀ। ਇਤਨੀ ਲੰਮੀ ਖੁੱਲੀ ਸੋਹਣੀ ਹੁੰਦੀ ਸੀ, ਇਹ ਇੰਨੀ ਛੋਟੀ ਅਤੇ ਭੀੜੀ ਹੋ ਗਈ, ਕੋਝੀ ਜਿਹੀ, ਭੈੜੀ ਜਿਹੀ ਹੋ ਗਈ। ਸਿਕੰਦਰ ਨੇ ਮੈਨੂੰ ਇੱਕ ਸਿਰਿਓਂ ਦੂਜੇ ਸਿਰ ਤੱਕ ਚੱਕਰ ਮਾਰਨ ਲਈ ਕਿਹਾ। ਅਚਾਨਕ ਇੱਕ ਘਰ ਦੇ ਅੱਗੇ ਲੰਘਦਿਆਂ ਮੇਰੀ ਨਜ਼ਰ ਵਿਹੜੇ ਵਿੱਚ ਪਈ। ਮੈਂ ਖਲੋ ਗਿਆ ਅਤੇ ਕਿਹਾ, ਇਸ ਘਰ ਵਿੱਚ ਮੈਂ ਖੇਡਦਾ ਹੁੰਦਾ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਇਹਦੇ ਕੋਠੇ ਉੱਤੇ ਵੀ ਅਸੀਂ ਚੜ੍ਹਦੇ ਹੁੰਦੇ ਸਾਂ, ਇੱਥੇ ਮੇਰਾ ਦੋਸਤ ਰਹਿੰਦਾ ਹੁੰਦਾ ਸੀ। ਘੋੜੀਆਂ ਕੋਲ ਇੱਕ ਗਰੀਬੜਾ ਜਿਹਾ ਬੰਦਾ, ਗਰੀਬੜਾ ਜਿਹਾ, ਬਹੁਤ ਹੀ ਮਹਿਲਾ ਕੁਚੈਲਾ ਜਿਹਾ ਬੰਦਾ ਚਾਦਰ ਵਲੇਟੀ ਪਿਆ ਸੀ। ਸਿਕੰਦਰ ਨੇ ਉਸ ਕੋਲੋਂ ਅੰਦਰ ਆਉਣ ਦੀ ਇਜਾਜ਼ਤ ਮੰਗ ਲਈ ਕਿ ਸਾਨੂੰ ਅੰਦਰ ਆਉਣ ਦੀ ਇਜਾਜ਼ਤ ਦੇ, ਅਤੇ ਕੀ ਪਤਾ ਸਾਡਾ ਇਹੀ ਘਰ ਹੈ ਜਿਹੜਾ ਦੋਸਤ ਹੈ, ਜਿਹਦੇ ਨਾਲ ਲੇਖਕ ਦੇ ਦੋਸਤ ਆਏ ਨੇ ਅਤੇ ਲੇਖਕ ਨੂੰ ਹੌਸਲਾ ਦੇ ਰਹੇ ਨੇ ਕਿ ਆਪਣਾ ਘਰ ਢੂੰਡੀਏ, ਜਾਈਏ ਅੰਦਰ, ਉੱਪਰ ਵੀ ਜਾਈਏ, ਇਹ ਉਹਦੇ ਦੋਸਤ ਕਹਿ ਰਹੇ ਨੇ। ਨਹੀਂ, ਅੰਦਰ ਜਾ ਕੇ ਕਿਆ ਲੈਣਾ ਹੈ? ਹੁਣ ਬਾਈਆਂ ਤੇਈਆਂ ਵਰਿਆਂ ਦੇ ਸਿਕੰਦਰ ਨੇ ਮੈਨੂੰ ਗਲੀ ਵਿੱਚ ਖਲੋ ਕੇ ਡਾਂਟਿਆ। 22-23 ਸਾਲ ਦਾ ਸਿਕੰਦਰ ਹੈ ਉਹਦਾ ਦੋਸਤ, ਕਿਹਦਾ? ਲੇਖਕ ਦਾ। ਉਹਨੇ ਡਾਂਟਿਆ ਕਿ ਕਿਉਂ ਤੁਸੀਂ ਗਲਤੀ ਕਰ ਰਹੇ ਹੋ, ਆਪਣਾ ਘਰ ਲੱਭੋ, ਅੰਦਰ ਜਾਓ, ਕੀ ਪਤਾ ਤੁਹਾਡੀਆਂ ਪੁਰਾਣੀਆਂ ਯਾਦਾਂ ਤੁਹਾਡੀਆਂ ਤਾਜ਼ਾ ਹੋ ਜਾਣ, ਜਿਵੇਂ ਉਹ ਮੇਰਾ ਕੋਈ ਬਜ਼ੁਰਗ ਹੋਵੇ, ਏਦਾਂ ਨਸੀਹਤ ਰਿਹਾ। ਇਹਨੂੰ ਕਹਿੰਦੇ ਨੇ ਦੋਸਤੀ। ਸਾਨੀ ਸਾਹਿਬ, ਆਪ ਕੈਸੇ ਫਜ਼ੂਲ ਤਕਲਫਾਤ ਮੇ ਪਏ ਹੋ, ਦਾ ਸ਼ਿਕਾਰ ਹੋ ਰਹੇ ਹੋ, ਕਿ ਐਵੇਂ ਤੁਸੀਂ ਕਿਹੜੀਆਂ ਜਿਹੜੀ ਸ਼ੁਸ਼ੂ ਪੰਜੇ 'ਚ ਪਏ ਹੋਏ ਹੋ। ਹਮ ਵੀ ਆਪ ਕੀ ਤਰ੍ਹਾਂ ਹੈ, ਜਬ ਕਭੀ ਦਿੱਲੀ ਜਾਏ, ਉਹ ਆਪਣਾ ਯਾਦ ਕਰਦਾ ਕਿ ਸਾਡਾ ਵੀ ਦਿੱਲੀ ਹੈ ਜਿਹੜੀ ਅਸੀਂ ਛੱਡ ਦਿੱਤੀ ਹੈ, ਆਪਣੇ ਛੋੜੇ ਹੋਏ ਘਰੋਂ ਕਾ ਕੋਨਾ ਕੋਨਾ ਛਾਨ ਮਾਰਤੇ ਹੈ, ਚਾਹੇ ਕਿਸੀ ਕੋ ਕਿਤਨੀ ਵੀ ਤਕਲੀਫ ਹੋ। ਕਹਿੰਦਾ, ਇਸਮੇ ਆਪ ਇੰਨਾ ਸੋਚਾਂ 'ਚ ਕਿਉਂ ਪੈ ਗਏ ਹੋ? ਤੁਹਾਡਾ ਘਰ ਹੈ, ਤੁਹਾਨੂੰ ਲੱਗਦਾ ਕਿ ਇਹ ਤੁਹਾਡਾ ਘਰ ਹੈ, ਤੁਸੀਂ ਦੇਖੋ ਉਹਦੇ ਨਾਲ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ, ਤੁਸੀਂ ਇੱਥੇ ਰਹਿਣਾ ਥੋੜ੍ਹੀ ਹੈ, ਤੁਹਾਡੇ ਕੋਲ ਬਹੁਤ ਥੋੜ੍ਹਾ ਵਕਤ ਹੈ, ਆਪਣੇ ਯਹਾਂ ਰਹਿਣਾ ਥੋੜ੍ਹੀ ਹੈ, ਹਰ ਕਿਸੀ ਕਾ ਇਤਨਾ ਲਿਹਾਜ਼ ਕੀਏ ਜਾ ਰਹੇ ਹੋ, ਦੋ ਘੰਟੇ ਬਾਅਦ ਆਪਨੇ ਯਹਾਂ ਸੇ ਚਲੇ ਜਾਣਾ ਹੈ, ਔਰ ਫਿਰ ਆਪਕੋ ਖੁਦਾ ਜਾਣੇ ਕਭੀ ਇੱਧਰ ਲੇਕਰ ਆਏ ਜਾਂ ਨਾ ਆਏ, ਆਪਕੇ ਨਸੀਬ ਮੇ ਇੱਧਰ ਆਉਣਾ ਲਿਖਾ ਹੈ ਕਿ ਨਹੀਂ, ਸੁਸਤੀ ਛੋੜੀਏ, ਔਰ ਇੱਕ ਜਗ੍ਹਾ ਬੈਠ ਕੇ ਵਕਤ ਗਵਾਣੇ ਕੀ ਬਜਾਏ, ਜਿਤਨਾ ਘੁੰਮ ਸਕਤੇ ਹੋ ਘੁੰਮੀਏ। ਉਹ ਸਿਕੰਦਰ ਸ਼ਾਕਿਰ ਤੇ ਮੁਸਲਮੀ ਨਾ ਉਰਦੂ ਫਾਰਸੀ ਬੋਲਦੇ ਆ, ਉਹ ਹਿੰਦੀ ਲਹਿਜ਼ਾ ਨਾ, ਉਹ ਇਸ ਤਰ੍ਹਾਂ ਬੋਲ ਰਹੇ, ਤੇ ਜਿਹੜਾ ਲੇਖਕ ਹੈ ਉਹ ਪੰਜਾਬੀ ਹੈ। ਕਿਤਨਾ ਸਵਾਦ ਮਿਲਿਆ ਉਹਨਾਂ ਪੌੜੀਆਂ ਉੱਪਰ ਦੁਬਾਰਾ ਪੈਰ ਰੱਖ ਕੇ, ਹੁਣ ਲੇਖਕ ਨਾ ਪੌੜੀਆਂ ਉੱਪਰ ਚੜ੍ਹ ਗਿਆ, ਉਹਨੂੰ ਯਾਦ ਆ ਗਿਆ ਕਿ ਇਹ ਮੇਰਾ ਹੀ ਘਰ ਹੈ।
पौड़ियां उपर चढ़ के ना लेखक कोठे उत्ते पुज्या तां ऐन अपनी अखां सामने दूर उन्हों अपने घर दा उपरला सूफा नजर आ गया। उपर सूफा हुंदा ड्योड़ी घर दी, ड्योड़ी नजर आ गई। सज्जे पासे वाली रसोई दिस पई, चीक उठिया ओ साडा घर, ओ कमरा जिथे मेरी भैन की कुड़माई हुई सी। हुणे लास्ट पैर विचों जज्बाती हो गया, क्यों जज्बात उहदे सिखर ते पहुंच गया, उन्हों अपनी भैन याद आ गई। उस वेले खोरे अंदर एक ज्वालामुखी फुटिया, उसके अंदर ज्वालामुखी फुटिया, रोंदा करकदा मैं मिट्टी पुचे फर्श उत्ते लेट गया। इन्ना जज्बाती हो गया, उन्हें पता ही नहीं चलिया वह कर की रहा, धरती ते लेट गया, चीक रहा, पुकार रहा, रब नू उलांभे दे रहा। वह लोग दिलासा देन लई आए, मैं बोली जा रहा सी मैनू छड़ दिओ, मैं घर नू वेख के नहीं रो रहा, मैनू अपनी भैन की याद आई है जिहड़ी मर चुकी है, इह दुनिया तो जा चुकी है, उन्हों अपनी भैन याद आ गई। उहदे जिहड़े जख्म सी ना वह ताज़ा हो गए। मेरी भैन रब्बा मैनू मोड़ दे, रब्बा मेरी भैन मैनू मोड़ दे। यह है रिश्तिया की अहमियत। अपने आप शर्म आ रही सी उन्हों कि मैं की कर रहा हाँ, ओपरे देश ओपरी थां ओपरे बंदिया की मौजूदगी वेच मैं ये सब कुछ की कर रहा, पर मैनू कुछ भी पता नहीं सी लग रहा। शब्द बेटे लास्ट 5 मिनट रह गए, थोड़ी एंट्री है, थोड़ी एबसेंट मार्क होनी है, और लास्ट 3 डेज तुसी क्लास भी नहीं लगाई बच्चे। यस बेटे, क्वेश्चन आंसर देखो, वड्डे क्वेश्चन करिए, बैक एक्सरसाइज अपने को 3-4 मिनट है बच्चे। भेरे पिंड जाने लई लेखक क्यों उतावला है? लेखक भेरे पिंड जाने लई उतावला है। भेरा पिंड लेखक की जन्मभूमि है, पॉइंट्स नोट करो, भेरा पिंड लेखक की जन्मभूमि है। देश की वंड तो पहला लेखक अते उसका परिवार भेरे पिंड रहिंदे सन। लेखक दा उत्थे बचपन बीतिया है, वह उसका जद्दी घर है जिसनों वह देखना चाहता है। 40 साल बाद उसनों 3 घंटे का समा मिले है, जिस करके वह सारिया बचपन दिया यादा नू अपने भेरे पिंड पहुँच के ताज़ा करनिया चाहता है। अपने पुराने दोस्तों मित्रों नू मिलना चाहता है, अपने पुराने इलाकों नू देखना चाहता है जिथे वह घूमया फिरया सी, गलिया नू देखना चाहता है, निहारना चाहता है जिथे वह घूमता फिरदा खेडता नचदा टपदा सी, घर नू वेखना चाहता है जिथे उसकी भैन की कुड़माई हुई सी। इस करके वह बस अड्डे तो उतर के दड़ंगे मारदा होया भेरे पिंड वल जा रहा है। भेरा पिंड देखने लई उतावला है क्योंकि वह उसकी जन्मभूमि है। नैक्सट क्वेश्चन, बस अड्डे का प्रबंधक ते थाने दा इंस्पैक्टर लेखक नाल किवें पेश आए? तुसीं पढ़िया लेख विच कि बस अड्डे ते जदों भुल्लोवाल दे अड्डे ते बस रुकी है तां 1.25 घंटा रुकनी सी। लेखक ने बस अड्डे दे प्रबंधक कोल सीधा ही गया, उहनूं जाके अपनी मुश्किल दसी है कि उस कोल सिर्फ 3 घंटे का समय, उहदे च 1.25 घंटा इत्थे अजाई चला जाएगा। इस मुश्किल नूं समझदिआं बस अड्डे दे प्रबंधक ने उस नाल हमदर्दी करदिआं बस नूं 15 मिनट विच ही तोड़ दिता। 15 मिनट की बस चलवा दिती। फिर थाने दा इंस्पैक्टर भेरे पिंड पहुँच के कोतवाली जदों गया तो थाने दे इंस्पैक्टर उहदे नाल बहुत वधिया ढंग नाल पेश आया। उसने आन अते जान दे दस्तखत इक्को वारी कर दिते तां जो लेखक नूं दुबारा कोतवाली आउण दी जरूरत ना पवे। क्लीयर है बेटे? थर्ड क्वेश्चन, भेरे शहर विच खुकरान बरादरी वालियां दे किहड़े किहड़े मुहल्ले सन? ये आपां लैसन दे शुरू विच ही 3रा पैरा पढ़िया। लेखक दा शहर भेरा पिंड एक छोटा जिहा शहर है जो कि रावल पिंडी विच स्थित है। उस शहर तो लेखक एक एक चप्पे चप्पे तो गली गली तो चंगी तरह वाकफ है। खुखरान बरादरी वालियां दे अलग अलग मुहल्ले सन, जिवें सानिया दा मुहल्ला, आनंदा दा मुहल्ला, कोलियां दा मुहल्ला। हरेक मुहल्ले का अपना एक दरवाजा हुंदा सी। इत्थे मुहल्लियां दे विच घूमदे खेडदे नचदे टपदे लेखक ने अपने बचपन दे साथियां नाल अपना बचपन गुजारिया सी। इस करके 40 साल बाद जदों उसनू अपनी जन्म भूमि देखण दा मौका मिलिया तो इन्हां मुहल्लियां ते घर नू देखण दे लई उतावला हो रहा है। नैक्सट क्वेश्चन, की करां जी मिट्टी खिच लियाई है, ये शब्द किसने किसनू क्यों कहे कदों कहे? जदों लेखक भुल्लोवाल दे अड्डे ते पहुंचिया बस दे राही, जदों भेरे पिंड वाल जा रहे, सब तो पहला स्टॉपेज भुल्लोवाल दा अड्डा आया, उत्थे 1.25 घंटा बस रुकनी सी।
लेखक कोल पिंड वेखण लई बहुत थोड़ा समा बचदा सी तां उसने बस अड्डे दे प्रबंधक नूं अपनी मुश्किल दसी ते बस तोरन दे लई बेनती कीती ते बस दे ड्राइवर मोहन लाल जी नाल इह अपनी भावना सांझी कीती तां उस समय मोहन लाल जी ने कहा की रखिया तुहाडा भेरे पिंड विच तां उसने उसे उत्तर विच की कहा कि करां जी मिट्टी खिच लियाई। लेखक दे जे शब्द सुन के बस अड्डे का प्रबंधक ते ड्राइवर इन्ने प्रभावित होए कि उन्होंने बस नूं 15 मिनट विच ही तोड़ दिता। सो बच्चे तीन क्वेश्चन अपने रह गए है, बाकी दे आप कल की क्लास च डिस्कस करांगे। एक बार चैप्टर फिर थोरोली रीड कर लेना, वन मार्क क्वेश्चन की असाइनमेंट कंप्लीट कर लेना ते वड्डे क्वेश्चन अपनी नोटबुक से कंप्लीट करने हैं और 5-7 17 तो घट उत्तर नहीं देना क्योंकि वार्तक लेखां दे एक वाक प्रश्न आने हैं ते वड्डे प्रश्न आने हैं। ठीक है बच्चे, क्लियर है सबनों? थैंक यू सो मच।